ਰਾਗ ਸੋਠ ਭਗਤ ਕਬੀਰ ਜੀ ਘਰ ਦੂਜਾ। ਦੋਏ ਦੋਏ ਲੋਚਨ ਪੇਖਾ, ਹਉ ਹਰ ਬਿਨ ਅਵਰ ਨ ਦੇਖਾ। ਨੈਣ ਰਹੇ ਰੰਗ ਲਾਈ, ਅਬ ਬੇਗਲ ਕਹਿ ਨ ਜਾਈ। ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ ਕਿ ਜਦੋਂ ਮਨ ਅਤੇ ਚਿੱਤ ਦੀ ਦੋਨਾਂ ਜਿਹੜੇ ਲੋਚਨ ਹੈਗੇ, ਹੁਣ ਇਹ ਕੋਈ ਦੋ ਅੱਖਾਂ ਦੀ ਗੱਲ ਨਹੀਂ ਕਿ ਜਦੋਂ ਦੋ ਅੱਖਾਂ ਨੂੰ ਦੇਖਿਆ, ਜਦੋਂ ਮਨ ਅਤੇ ਚਿੱਤ ਨੂੰ ਇੱਕ ਕਰਿਆ ਫਿਰ ਜਿਹੜੀ ਸਮਝ ਆਈ ਆ, ਫਿਰ ਕੀ ਪਤਾ ਲੱਗਿਆ, ਹੋਂ ਹਾਰ ਬਿਨ ਅਵਰ ਨਾ ਦੇਖਾਂ। ਕਹਿੰਦੇ ਹੁਣ ਮੈਂ ਹਰ ਤੋਂ ਬਗੈਰ ਕਿਸੇ ਨੂੰ ਨਹੀਂ ਦੇਖਦਾ ਕਿ ਸਾਰਿਆਂ ਦੇ ਵਿੱਚ ਹਰ ਹੈ। ਇਸੇ ਤਰ੍ਹਾਂ ਜਿਵੇਂ ਕਿਹਾ ਗਿਆ ਸਭੇ ਘਟ ਰਾਮ ਬੋਲੇ, ਇਸੇ ਤਰ੍ਹਾਂ ਕਿਹਾ ਗਿਆ ਕਿ ਹਰ ਜੀਓ ਗੁਫਾ ਅੰਦਰ ਰੱਖ ਕੇ ਵਾਜਾ ਪਾਉਣ ਵਜਾਇਆ। ਹਰ ਨੇ ਆਪਣਾ ਧਿਆਨ ਗੁਫਾ ਵਿੱਚ ਹਿਰਦੇ ਵਿੱਚ ਰੱਖਿਆ ਹੈਗਾ ਅਤੇ ਹਵਾ ਦੁਆਰਾ ਇਹ ਵਾਜਾ ਵੱਜਦਾ ਹੈਗਾ। ਨੈਣ ਰਹੇ ਰੰਗ ਲਾਈ, ਅਬ ਬੇਗਲ ਕਹਿ ਨਾ ਜਾਈ। ਕਹਿੰਦੇ ਹੁਣ ਜਿਹੜੇ ਨੈਣ ਹੈਗੇ, ਹੁਣ ਨੈਣ ਜਿਹੜੇ ਅੱਖਾਂ ਜਿਹੜੀਆਂ ਹੈਗੀਆਂ ਫਿਜ਼ੀਕਲ ਬਾਡੀ ਦੀਆਂ ਹਨ, ਪਰ ਜਿਹੜਾ ਅੰਦਰਲਾ ਹੈ ਉਹਦੇ ਨੈਣ ਹਨ। ਨੈਣ ਰਹੇ ਰੰਗ ਲਾਈ, ਹੁਣ ਜਿਹੜਾ ਅੰਦਰਲੇ ਦਾ ਧਿਆਨ ਹੈ ਉਹ ਸੱਚ ਵਿੱਚ ਲੱਗਿਆ ਰਹਿੰਦਾ ਹੈਗਾ, ਉਹ ਅੰਤਰਮੁਖੀ ਹੈਗਾ, ਅੰਤਰਮੁਖ ਧਿਆਨ ਹੈ। ਅਬ ਬੇਗਲ ਕਹਿਣ ਨਾ ਜਾਈ। ਹੁਣ ਕਹਿੰਦੇ ਹੁਣ ਜਿਹੜਾ ਵਿਛੋੜਾ ਇਹਦੇ ਬਾਰੇ ਦੱਸਿਆ ਨਹੀਂ ਜਾ ਸਕਦਾ, ਇਹ ਕਿਸ ਤਰ੍ਹਾਂ ਦਾ ਪ੍ਰੇਮ ਹੈਗਾ ਇਹਦੇ ਬਾਰੇ ਦੱਸਿਆ ਨਹੀਂ ਜਾ ਸਕਦਾ। ਹੁਣ ਬੇਗਲ ਉਡੋ ਨ ਕਾਗਾ ਕਾਰੇ, ਬੇਗ ਮਿਲੀਜੇ ਆਪਣੇ ਰਾਮ ਪਿਆਰੇ। ਇਹ ਵੀ ਭਗਤ ਕਬੀਰ ਜੀ ਦਾ ਵਚਨ ਹੈ। ਕਾਗਾ ਕਾਰੇ ਜਿਹੜਾ ਮਨ ਹੈਗਾ ਅਗਿਆਨਤਾ ਦੇ ਵਿੱਚ ਜਿਹੜਾ ਇਹ ਬਾਹਰਮੁਖੀ ਫਸਿਆ ਹੋਇਆ ਹੈਗਾ, ਪਰ ਜੇ ਕਹਿੰਦੇ ਬਾਹਰਮੁਖੀ ਤੋਂ ਤੂੰ ਅੰਤਰਮੁਖੀ ਹੋ ਜਾ, ਹਿਰਦੇ ਵਿੱਚ ਬੈਠ ਜਾਵੇਂ, ਤਾਂ ਜਿਹੜਾ ਬੇਗ ਮਿਲੀਜੇ ਆਪਣੇ ਰਾਮ ਪਿਆਰੇ, ਆਪਣਾ ਜਿਹੜਾ ਰਾਮ ਪਿਆਰਾ ਹੈਗਾ, ਆਪਣਾ ਜਿਹੜਾ ਮੂਲ ਹੈਗਾ ਉਹਦੇ ਨਾਲ ਮਿਲਾਪ ਹੋ ਸਕਦਾ, ਉਹਦੀ ਸਮਝ ਆ ਸਕਦੀ ਹੈ। ਇਸੇ ਤਰ੍ਹਾਂ ਇੱਥੇ ਵੀ ਕਿਹਾ ਗਿਆ ਕਿ ਨੈਣ ਰਹੇ ਰੰਗ ਲਾਈ, ਅਬ ਬੇਗਲ ਕਹਿ ਨਾ ਜਾਈ। ਜਦੋਂ ਨੈਣ ਲੱਗ ਜਾਂਦੇ ਰੰਗ, ਜਾਕੋ ਹਰ ਰੰਗ ਲਾਗੋ ਇਸ ਯੁੱਗ में ਸੋ ਕਹੀਏ ਹੈ ਸੂਰਾ। ਜਿਹਨੂੰ ਹਰ ਦਾ ਰੰਗ, ਸੱਚ ਦਾ ਰੰਗ ਲੱਗ ਜਾਂਦਾ ਉਹਨੂੰ ਸੂਰਮਾ ਅਸਲ ਵਿੱਚ ਉਹ ਹੈਗਾ। ਹੁਣ ਜਿਹਦੇ ਨੈਣ ਲੱਗ ਗਏ ਉਹ ਸੂਰਾ ਹੀ ਹੈਗਾ। ਅਬ ਬੇਗਲ ਕਹਿ ਨਾ ਜਾਏ, ਹੁਣ ਉਹਦੇ ਵਿੱਚ ਫਰਕ ਕੀ ਹੈਗਾ, ਦੋਨੇ ਇੱਕ ਹੋ ਗਏ, ਫਿਰ ਉਹਦਾ ਕੁਛ ਅਲੱਗ ਅਲੱਗ ਉਹਦੇ ਬਾਰੇ ਨਹੀਂ ਕਿਹਾ ਜਾ ਸਕਦਾ, ਫਿਰ ਉਹ ਇੱਕੋ ਹੀ ਹੋ ਜਾਂਦੇ ਹਨ। ਹੁਣ ਉਹਦਾ ਬਾਰੇ ਜਿਹੜਾ ਵਿਖਿਆਨ ਕਰਨਾ ਉਹ ਦੱਸਿਆ ਨਹੀਂ ਜਾ ਸਕਦਾ ਹੈਗਾ। ਹਮਰਾ ਭਰਮ ਗਿਆ ਪਉ ਭਾਗਾ, ਜਬ ਰਾਮ ਨਾਮ ਚਿੱਤ ਲਾਗਾ। ਕਹਿੰਦੇ ਹੁਣ ਸਾਡਾ ਭਰਮ ਚਲਾ ਗਿਆ। ਹੁਣ ਹਮਰਾ ਜਦੋਂ ਮਨ ਅਤੇ ਚਿੱਤ ਇੱਕ ਹੋ ਜਾਂਦੇ, ਦੋਨਾਂ ਦਾ ਜਿਹੜਾ ਭਰਮ ਜਾਂਦਾ ਹੈਗਾ, ਭਉ ਭਾਗਾ, ਜਿਹੜਾ ਭਉ ਸੀ ਉਹ ਭੱਜ ਗਿਆ, ਜਦੋਂ ਭਰਮ ਚਲਾ ਜਾਂਦਾ ਹੈ ਫਿਰ ਜਿਹੜਾ ਡਰ ਉਹ ਖਤਮ ਹੋ ਜਾਂਦਾ ਹੈ। ਜਬ ਰਾਮ ਨਾਮ ਚਿੱਤ ਲਾਗਾ, ਕਹਿੰਦੇ ਜਦੋਂ ਸਾਡਾ ਰਾਮ ਦੇ ਨਾਮ ਨਾਲ, ਰਾਮ ਦੀ ਜਾਣਕਾਰੀ ਦੇ ਨਾਲ ਚਿੱਤ ਲੱਗ ਗਿਆ, ਜਦੋਂ ਦੋਨੋਂ ਇੱਕ ਹੋ ਗਏ ਤਾਂ ਸੱਚ ਦੀ ਸਮਝ ਆ ਗਈ, ਤਾਂ ਫਿਰ ਰਾਮ ਦੇ ਨਾਮ ਨਾਲ, ਰਾਮ ਦੇ ਗਿਆਨ ਦੇ ਨਾਲ, ਸ਼ਬਦ ਗੁਰੂ ਦੇ ਨਾਲ, ਹੁਕਮ ਦੇ ਨਾਲ, ਪਰਮੇਸ਼ਰ ਦੇ ਨਾਲ ਧਿਆਨ ਲੱਗ ਜਾਂਦਾ। ਉਹਨੂੰ ਕਿਹਾ ਜਬ ਰਾਮ ਨਾਮ ਚਿੱਤ ਲਾਗਾ, ਜਦੋਂ ਪਰਮੇਸ਼ਰ ਵਿੱਚ ਧਿਆਨ ਲੱਗ ਗਿਆ, ਉਹਦੀ ਸਮਝ ਆ ਗਈ, ਹੁਕਮ ਬੂਝ ਪਰਮ ਪਦ ਪਾਈ। ਜਦੋਂ ਹੁਕਮ ਨੂੰ ਬੁੱਝ ਲਿਆ, ਪਰਮ ਪਦ ਦੀ ਪ੍ਰਾਪਤੀ ਹੋਈ, ਫੇਰ ਗਿਆ ਹੈਗਾ ਭਰਮ ਗਿਆ, ਫਿਰ ਹਮਰਾ ਭਰਮ ਗਿਆ ਪਉ ਪੱਗ। ਫਿਰ ਕਹਿੰਦੇ ਸਾਡਾ ਭਰਮ ਗਿਆ ਜਦੋਂ ਹੁਕਮ ਦੇ ਨਾਲ, ਪਰਮੇਸ਼ਰ ਦੇ ਨਾਲ ਰਾਬਤਾ ਕਾਇਮ ਹੋ ਗਿਆ। ਰਹਾਓ ਬਾਜੀਗਰ ਡੰਕ ਬਜਾਈ, ਸਭ ਖਲਕ ਤਮਾਸੇ ਆਈ। ਬਾਜੀਗਰ ਸਵਾਂਗ ਸਕੇਲਾ, ਆਪਣੇ ਰੰਗ ਰਵੇ ਅਕੇਲਾ। ਕਹਿੰਦੇ ਜਿਸ ਤਰ੍ਹਾਂ ਬਾਜੀਗਰ ਬਾਜੀ ਪਾਉਂਦਾ ਹੈ, ਡੁਗਡੁਗੀ ਜਿਹੀ ਵਜਾਉਂਦਾ ਹੈ, ਤਾਂ ਪਿੰਡ ਦੇ ਲੋਕਾਂ ਨੂੰ ਇਕੱਠੇ ਕਰਦਾ ਹੈ ਅਤੇ ਬਾਜੀ ਪਾ ਕੇ ਦਿਖਾਉਂਦਾ ਹੈ, ਅਤੇ ਸਭ ਖਲਕ ਤਮਾਸ਼ੇ ਆਈ। ਹੁਣ ਕਹਿੰਦੇ ਇਹ ਬਾਜੀਗਰ ਦੇ, ਜਦੋਂ ਬਾਜੀਗਰ ਬਾਜੀ ਪਾਉਂਦਾ ਹੈਗਾ ਅਤੇ ਉਹ ਵੱਖਰੇ ਵੱਖਰੇ ਕਰਤੱਵ ਕਰਕੇ ਦਿਖਾਉਂਦਾ ਹੈਗਾ, ਅਤੇ ਐਂਡ ਵਿੱਚ ਆਪਣੀ ਝੋਲੀ ਇਕੱਠੀ ਕਰਕੇ ਉਹ ਫਿਰ ਉਹ ਆਪਣਾ ਪਹਿਲਾ ਰੂਪ ਧਾਰਨ ਕਰ ਲੈਂਦਾ ਹੈ। ਇਸੇ ਤਰ੍ਹਾਂ ਜਿਹੜੀ ਸਭ ਖਲਕ ਤਮਾਸ਼ੇ, ਜਿਹੜੀ ਸਾਰੀ ਖਲਕ ਹੈਗੀ ਆ, ਸਾਰਿਆਂ ਦੇ ਵਿੱਚ ਸੱਚ ਹੀ ਹੈਗਾ, ਉਹਨਾਂ ਦੇ ਅੰਦਰ ਮਾਇਆ ਦੀ ਇੱਛਾ ਦੇ ਕਰਕੇ ਇਹ ਤਮਾਸ਼ਾ ਹੋ ਰਿਹਾ ਹੈਗਾ। ਅਤੇ ਇਸ ਤਰ੍ਹਾਂ ਸਾਰੇ ਹੀ ਇਹ ਤਮਾਸ਼ਾ ਕਰ ਰਹੇ ਹਨ। ਜਿੱਦਾਂ ਦੀ ਕਿਸੇ ਨੂੰ ਅਕਲ ਹੈ, ਜਿੱਦਾਂ ਦੀ ਕਿਸੇ ਦੀ ਬੁੱਧੀ ਹੈ, ਜਿੱਦਾਂ ਦੀ ਕਿਸੇ ਦੀ ਸੋਚ ਹੈ, ਉਸ ਤਰ੍ਹਾਂ ਦਾ ਉਹ ਤਮਾਸ਼ਾ ਕਰਕੇ ਦਿਖਾ ਰਿਹਾ। ਤਮਾਸ਼ਾ ਦਾ ਜਿਸ ਤਰ੍ਹਾਂ ਤਮਾਸ਼ਾ ਦਿਖਾਉਣ ਵਾਲਾ ਹੁੰਦਾ, ਤਮਾਸ਼ਾ ਦਿਖਾਉਂਦਾ ਹੈ, ਇਸੇ ਤਰ੍ਹਾਂ ਆਪਾਂ ਅਸਲ ਵਿੱਚ ਹਾਂ ਦਾ ਜੋਤ ਸਰੂਪ। ਪਰ ਜਿਹੜੀ ਅੰਦਰ ਅਗਿਆਨਤਾ ਹੈਗੀ ਹੈ, ਉਹ ਜਦੋਂ ਸਰੀਰ ਮਿਲਦਾ ਹੈ
ਸਰੀਰ ਮਿਲਣ ਤੋਂ ਬਾਅਦ ਹੀ ਉਹ ਨਜ਼ਰ ਆਉਂਦਾ ਹੈ। ਜਿਵੇਂ ਪਹਿਲਾਂ ਤਾਂ ਜੋਤ ਹੈ, ਹੁਣ ਜੋਤ ਦਾ ਤਾਂ ਕੁਛ ਤੁਸੀਂ ਦੇਖ ਹੀ ਨਹੀਂ ਸਕਦੇ ਉਹਦੇ ਵਿੱਚ। ਜਿਵੇਂ ਦੋ ਮੋਮਬੱਤੀਆਂ ਹੈਗੀਆਂ, ਮੋਮਬੱਤੀਆਂ ਤਾਂ ਉਹਨਾਂ ਦੀ ਸ਼ਕਲ ਇੱਕੋ ਜਿਹੀ ਹੈਗੀ। ਇਸੇ ਤਰ੍ਹਾਂ ਦੋ ਜੋਤਾਂ ਹੈਗੀਆਂ, ਉਹ ਇੱਕੋ ਜਿਹੀਆਂ ਸੇਮ ਲੱਗੂਗੀਆਂ। ਪਰ ਜਦੋਂ ਉਹ ਸਰੀਰ ਵਿੱਚ ਪਾਈਆਂ, ਸਰੀਰ ਵਿੱਚ ਪਾਉਣ ਤੋਂ ਬਾਅਦ ਜਿੱਦਾਂ ਦਾ ਕਿਸੇ ਦਾ ਗਿਆਨ ਹੋਊਗਾ, ਜਿੱਦਾਂ ਦੀ ਕਿਸੇ ਦੀ ਇੱਛਾ ਹੋਊਗੀ, ਜੇ ਕੋਈ ਇਮਾਨਦਾਰ ਆ ਤਾਂ ਇਮਾਨਦਾਰੀ ਵਾਲਾ ਕੰਮ ਕਰੂਗਾ, ਅਤੇ ਜੇ ਕੋਈ ਠੱਗ ਹੋਏਗਾ ਤਾਂ ਠੱਗੀ ਵਾਲੇ ਕੰਮ ਕਰੇਗਾ। ਇਸ ਤਰ੍ਹਾਂ ਫਿਰ ਉਹ ਤਮਾਸ਼ਾ ਦਿਖਾਉਂਦੇ, ਫਿਰ ਪਤਾ ਲੱਗਦਾ ਕਿ ਇਹਦੇ ਅੰਦਰ ਕੀ ਸੀਗਾ। ਅੰਦਰਲਾ ਬਾਹਰ ਆਉਂਦਾ ਜਦੋਂ ਆਪਾਂ ਸਰੀਰ ਧਾਰਨ ਕਰਦੇ ਹਾਂ। ਜਿਹੜੀ ਅੰਦਰ ਅਗਿਆਨਤਾ ਹੈਗੀ ਹੈ, ਜੋ ਬ੍ਰਹਮੰਡੇ ਸੋਈ ਪਿੰਡੇ, ਜਿਹੜੀ ਅਗਿਆਨਤਾ ਅੰਦਰ ਹੁੰਦੀ ਆ ਉਹ ਪਿੰਡ ਵਿੱਚ ਸਰੀਰ ਵਿੱਚ ਹੈਗੀ ਆ। ਹੁਣ ਸਰੀਰ ਵਿੱਚ ਜਿੱਦਾਂ ਦੀ ਕਿਸੇ ਦੇ ਅੰਦਰ ਅਗਿਆਨਤਾ, ਉੱਦਾਂ ਦਾ ਉਹਦਾ ਵਿਵਹਾਰ ਹੈ ਸੰਸਾਰ ਵਿੱਚ। ਇਸ ਤਰ੍ਹਾਂ ਉਹ ਤਮਾਸ਼ਾ ਹੀ ਕਰਦੇ ਆਪਾਂ। ਬਾਜੀਗਰ ਸਵਾਂਗ ਸਕੇਲਾ ਆਪਣੇ ਰੰਗ ਰਵੇ ਅਕੇਲਾ। ਹੁਣ ਜਿਹੜਾ ਬਾਜੀਗਰ ਉਹ ਆ, ਜਿਵੇਂ ਉਹ ਸਵਾਂਗ ਰਚਦਾ, ਜਿਵੇਂ ਹੁਣ ਫਿਲਮ ਦੇ ਵਿੱਚ ਐਕਟਰ ਹੁੰਦੇ ਆ, ਉਹ ਸਵਾਂਗ ਕਰਦੇ ਆ। ਸਵਾਂਗ ਮਤਲਬ ਜਿਸ ਤਰ੍ਹਾਂ ਦਾ ਕਿਸੇ ਨੂੰ ਰੋਲ ਦਿੱਤਾ ਹੈ ਅਤੇ ਉਹਦਾ ਉਹ ਰੋਲ ਉਸ ਤਰ੍ਹਾਂ ਦਾ ਨਿਭਾਉਂਦੇ ਆ। ਇਸ ਤਰ੍ਹਾਂ ਜਿਹੜਾ ਹੈ, ਇਹ ਜਿਹੜਾ ਆਪਣੀ ਜੋਤ ਹੈ, ਆਪਣਾ ਜਿਹੜਾ ਮੂਲ ਹੈ, ਉਹ ਬਾਜੀਗਰ ਹੈਗਾ। ਅਤੇ ਇਹ ਜਿਹੜੇ ਵੱਖਰੇ ਵੱਖਰੇ ਸਵਾਂਗ, ਜਿਹੜਾ ਹਰੇਕ ਦਾ ਜਿਹੜਾ ਮੂਲ ਹੈਗਾ ਉਹ ਬਾਜੀਗਰ, ਉਹਨੇ ਬਾਜੀ ਪਾਈ ਹੈ ਅਤੇ ਇਹ ਸਵਾਂਗ ਰਚਿਆ ਹੈਗਾ, ਅਤੇ ਉਹ ਖੇਲ ਵਿੱਚ ਫਸਿਆ ਹੋਇਆ ਹੈਗਾ, ਅਤੇ ਇਹ ਖੇਲ ਕਰ ਰਿਹਾ ਹੈਗਾ। ਪਰ ਜਦੋਂ ਇਹ ਖੇਲ ਨੂੰ ਸਮੇਟ ਲੈਂਦਾ ਹੈਗਾ ਤਾਂ ਫਿਰ ਉਹ ਇੱਕੋ ਹੀ ਰਹਿ ਜਾਂਦਾ ਹੈ, ਆਪਣੇ ਰੰਗ ਰਵੇ ਅਕੇਲਾ। ਜਦੋਂ ਆਪਣਾ ਰੰਗ, ਇਹਦਾ ਜਿਹੜਾ ਅਸਲੀ ਰੰਗ ਸੱਚ ਰੰਗ ਵਾਲਾ ਹੈਗਾ, ਉਹਦੇ ਵਿੱਚ ਰਵ ਜਾਂਦਾ, ਫਿਰ ਇਕੱਲਾ ਹੈ, ਫਿਰ ਇੱਕ ਰਹਿ ਜਾਂਦਾ ਹੈਗਾ। ਪਰ ਜਿੰਨਾ ਚਿਰ ਇਹ ਬਾਹਰ ਖੇਲਾਂ ਵਿੱਚ ਰਚਿਆ ਹੋਇਆ ਹੈ, ਹੁਣ ਬਹੁਤ ਰੰਗ, ਜਿੰਨਾ ਚਿਰ ਜਦੋਂ ਮੇਰੇ ਅੰਦਰ ਬਹੁਤ ਸਾਰੀਆਂ ਇੱਛਾਵਾਂ ਹਨ ਮਾਇਆ ਦੀਆਂ, ਤਾਂ ਮੇਰੇ ਬਹੁਤ ਰੰਗ ਹਨ। ਹਰੇਕ ਦੇ ਬਹੁਤ ਰੰਗ, ਜਿੰਨੀਆਂ ਇੱਛਾਵਾਂ ਉਨੇ ਹੀ ਉਹਦੇ ਰੰਗ ਹੈਗੇ, ਉਨੇ ਤਰ੍ਹਾਂ ਦੇ ਉਹਦੇ ਜੀਵਨ ਹੋ ਸਕਦੇ, ਉਨੇ ਉਹਨੂੰ ਜਨਮ ਲੈਣੇ ਪੈ ਸਕਦੇ ਹਨ। ਪਰ ਜਦੋਂ ਕੋਈ ਸੱਚ ਨੂੰ ਸਮਝਣ ਲੱਗਦਾ, ਅੰਦਰ ਜਾਂਦਾ ਹੈ, ਤਾਂ ਆਪਣੀਆਂ ਇੱਛਾਵਾਂ ਨੂੰ ਤਿਆਗਦਾ ਜਾਂਦਾ ਹੈ ਅਤੇ ਇੱਕ ਦੇ ਰੰਗ ਵਿੱਚ ਸਮਾ ਜਾਂਦਾ ਹੈਗਾ, ਇੱਕ ਬਣ ਜਾਂਦਾ ਹੈ। ਕਥਨੀ ਕਹਿ ਭਰਮ ਨਾ ਜਾਈ, ਸਭ ਕਥ ਕਥ ਰਹੀ ਲੁਕਾਈ, ਜਾ ਕੋ ਗੁਰਮੁਖ ਆਪ ਬੁਝਾਈ, ਤਾਂ ਕਿ ਹਿਰਦੇ ਰਹਿਆ ਸਮਾਈ। ਹੁਣ ਕਹਿੰਦੇ ਕਥਨੀ ਕਹਿ ਕੇ ਜਿਹੜਾ ਜੋ ਬੋਲੀ ਜਾਣਾ ਹੈਗਾ, ਜਿਵੇਂ ਅਸੰਤਵਾ, ਜਿੰਨਿਆਂ ਨੂੰ ਵੀ ਸੱਚ ਦੀ ਸਮਝ ਨਹੀਂ ਹੈਗੀ, ਪਰ ਉਹਦੇ ਬਾਰੇ ਜਾਣਕਾਰੀ ਦੇ ਰਹੇ। ਆਪ ਆਪਣੀ ਬੁੱਧ ਹੈ ਜੇਤੀ, ਬਰਨ ਤੇ ਭਿੰਨ ਭਿੰਨ ਤੋਹਿ ਤੇਤੀ। ਤੈਨੂੰ ਵੱਖਰੇ ਵੱਖਰੇ ਤਰੀਕਿਆਂ ਨਾਲ ਵਰਣਨ ਕਰੇ। ਕੋਈ ਕਹਿੰਦਾ ਮੈਂ ਚੰਦ 'ਤੇ ਚੱਲ ਜਾਣਾ, ਕੋਈ ਕਹਿੰਦਾ ਮੈਂ ਸੂਰਜ 'ਤੇ ਚੱਲ ਜਾਣਾ, ਕੋਈ ਕਹਿੰਦਾ ਇੰਨੇ ਘੰਟੇ ਮੈਂ ਸਰੀਰ ਤੋਂ ਬਾਹਰ ਚਲ ਗਿਆ। ਇਹ ਕਥਨੀ ਹੈਗੀ ਹੈ। ਕਥਨੀ ਕਹਿ ਕੇ ਭਰਮ, ਇੱਦਾਂ ਕਹਿਣ ਦੇ ਨਾਲ ਕਿਸੇ ਦਾ ਭਰਮ ਨਹੀਂ ਜਾਣਾ। ਸਭ ਕਥ ਕਥ ਰਹੀ ਲੁਕਾਈ, ਇੱਦਾਂ ਹੀ ਜਿਹੜੀ ਲੁਕਾਈ ਹੈਗੀ ਆ ਉਹ ਕਥ ਰਹੀ ਹੈਗੀ ਆ। ਪਰ ਜਾ ਕੋ ਗੁਰਮੁਖੀ ਆਪ ਬੁਝਾਈ, ਤਾਂ ਕਿ ਹਿਰਦੇ ਰਹਿਆ ਸਮਾਈ। ਕਹਿੰਦੇ ਜਿਹੜੇ ਗੁਰਮੁਖ ਹੁੰਦੇ ਹਨ, ਉਹਨਾਂ ਨੂੰ, ਜਿਹਨਾਂ ਨੂੰ ਬੁਝਾ ਦਿੰਦਾ ਹੈਗਾ, ਉਹਨਾਂ ਨੂੰ ਸਮਝਾ ਦਿੰਦਾ ਹੈ, ਤਾਂ ਕਿ ਹਿਰਦੇ ਰਹਿਆ ਸਮਾਈ, ਉਹਨਾਂ ਦੇ ਹਿਰਦੇ ਵਿੱਚ ਸਮਾਇਆ ਰਹਿੰਦਾ ਹੈ। ਫਿਰ ਹੁਣ ਜਿਹਨੇ ਤਾਂ ਸੱਚ ਦਾ ਗਿਆਨ ਲੈ ਲਿਆ, ਸੱਚ ਦਾ ਗਿਆਨ ਉਹਦੇ ਹਿਰਦੇ ਵਿੱਚ ਸਮਾਇਆ ਹੋਇਆ ਹੈਗਾ, ਅਤੇ ਜਿਹਨੇ ਝੂਠ ਦਾ ਗਿਆਨ ਲੈ ਲਿਆ ਹੈ ਤਾਂ ਉਹ ਝੂਠ ਵਿੱਚ ਸਮਾਇਆ ਹੋਇਆ ਹੈ। ਝੂਠ ਦੇ ਵਿੱਚ ਉਹ ਆਪਣੇ ਵੱਖਰੇ ਵੱਖਰੇ ਸਵਾਂਗ ਕਰਦਾ ਹੈਗਾ, ਅਤੇ ਜਿਹਨੂੰ ਸੱਚ ਦਾ ਗਿਆਨ ਹੈਗਾ ਅਤੇ ਉਹ ਆਪਣੇ ਹਿਰਦੇ ਵਿੱਚ ਸਮਾ ਜਾਂਦਾ, ਕਿਉਂਕਿ ਬਾਹਰਮੁਖੀ ਤੋਂ ਅੰਤਰਮੁਖੀ ਜਿਹਦਾ ਧਿਆਨ ਹੈਗਾ, ਅਤੇ ਉਹ ਹਿਰਦੇ ਵਿੱਚ ਸਮਾਇਆ ਹੋਇਆ ਹੈ। ਜਿਵੇਂ ਆਪਾਂ ਕਹਿ ਦਿੰਦੇ ਕੋਈ ਬਜ਼ੁਰਗ ਹੈਗਾ, ਘਰ ਵਿੱਚ ਕੋਈ ਪੁੱਛ ਗਿੱਛ ਉਹਦੀ ਨਹੀਂ ਹੈਗੀ, ਤਾਂ ਬਾਕੀਆਂ ਦੇ ਲਈ ਉਹ ਕਹਿੰਦਾ ਮੈਂ ਤਾਂ ਹੁਣ ਇਹਨਾਂ ਲਈ ਮਰਿਆ ਹੀ ਹੈਗਾ। ਮਰਿਆ ਦਾ ਕੀ ਮਤਲਬ ਹੈ, ਕਿਉਂਕਿ ਉਹਦੀ ਕੋਈ ਇੱਛਾ ਉਹਨੂੰ ਕੋਈ ਸੁਣਦਾ ਹੀ ਨਹੀਂ ਹੈਗਾ। ਇਸ ਤਰ੍ਹਾਂ ਜਦੋਂ ਇਹ ਇੱਛਾਵਾਂ ਨੂੰ ਤਿਆਗ ਦਿੰਦਾ ਹੈਗਾ, ਤਾਂ ਬਾਹਰਮੁਖੀ ਤੋਂ ਧਿਆਨ ਅੰਤਰਮੁਖੀ ਕਰ ਲੈਂਦਾ ਹੈ, ਤਾਂ ਇਹ ਜੀਵਨ ਮੁਕਤ ਹੈਗਾ। ਗੁਰ ਕਿੰਚਿਤ ਕਿਰਪਾ ਕੀਨੀ, ਸਭ ਤਨ ਮਨ ਦੇਹ ਹਰ ਲੀਨੀ, ਕਹੇ ਕਬੀਰ ਰੰਗ ਰਾਤਾ, ਮਿਲਿਓ ਜਗ ਜੀਵਨ ਦਾਤਾ। ਕਹਿੰਦੇ ਗੁਰ ਕਿੰਚਿਤ ਕਿਰਪਾ ਕੀਨੀ, ਜਦੋਂ ਕਹਿੰਦੇ ਗੁਰ ਨੇ ਥੋੜ੍ਹੀ ਜਿਹੀ ਛਿਣ ਮਾਤਰ ਕਿਰਪਾ ਕੀਤੀ ਹੈਗੀ ਆ, ਸਭ ਤਨ ਮਨ ਦੇਹ ਹਰ ਲੀਨੀ। ਜਿਹੜਾ ਤਨ ਮਨ ਅਤੇ ਦੇਹ ਆ, ਜਿਹੜੀ ਗੁਪਤ ਦੇਹੀ ਆ, ਸਾਰਾ ਕੁਛ ਹਰ ਨੇ ਲੈ ਲਿਆ ਹੈਗਾ, ਹਰ ਨੂੰ ਦੇ ਦਿੱਤਾ ਹੈਗਾ। ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਸਦੇ ਨੇ। ਮਨ ਸਤਿਗੁਰ ਅੱਗੇ ਵੇਚਿਆ ਨੇ, ਸੱਚ ਦੇ ਗਿਆਨ ਦੇ ਅੱਗੇ ਵੇਚਿਆ ਹੁੰਦਾ, ਸੱਚ ਦੇ ਗਿਆਨ ਅਨੁਸਾਰ ਚੱਲਦਾ ਹੈਗਾ, ਅਤੇ ਉਹਦੀ ਜਿਹੜੀ ਦੇਹ ਹੈਗੀ ਆ, ਜਿਹੜੀ ਗੁਪਤ ਦੇਹੀ ਆ, ਉਹ ਹਰ ਨੇ ਲਈ ਹੁੰਦੀ ਹੈ। ਇੱਕ ਚਿਤ ਇੱਕ ਛਿਣ ਜਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਕਹਿੰਦੇ ਇੱਕ ਚਿੱਤ ਹੋ ਕੇ, ਜਿਹੜਾ ਆਪਣਾ ਧਿਆਨ ਬਾਹਰਮੁਖੀ ਤੋਂ ਅੰਤਰਮੁਖੀ ਕਰਕੇ ਜਦੋਂ ਧਿਆਉਂਦਾ ਹੈ, ਤਾਂ ਜਦੋਂ ਉਹਨੂੰ ਇੱਕ ਛਿਣ ਜਿਹੜੀ ਉਹ ਸਮਝ ਜਦੋਂ ਆ ਜਾਂਦੀ, ਇਹ ਪਤਾ ਲੱਗ ਜਾਂਦਾ ਵੀ ਤੂੰ ਸਰੀਰ ਤਾਂ ਹੈ ਨਹੀਂ ਗਾ, ਜਿਹੜਾ ਤੂੰ ਆਪਣੇ ਆਪ ਨੂੰ ਸਮਝ ਹੀ ਜਾਂਦਾ ਹੈਗਾ। ਅਤੇ ਉਹ ਜਿਹੜੀ ਇੱਕ ਛਿਣ ਹੈ, ਬੜੀ
ਪਰਮੇਸ਼ਰ ਦੀ ਕਿਰਪਾ ਨਾਲ ਆਉਂਦੀ, ਉਵੇਂ ਨਹੀਂ ਆਉਂਦੀ। ਇਹਦਾ ਨਹੀਂ ਕਿ ਇੱਕ ਮਨ ਇੱਕ ਚਿੱਤ ਇੱਕਦਮ ਕੋਈ ਹੋ ਜਾਂਦਾ ਹੈਗਾ। ਇੱਕ ਮਨ ਇੱਕ ਚਿੱਤ ਹੋਣਾ ਹੀ ਤਾਂ ਹੈ ਜੇ ਅੰਦਰੋਂ ਦੋ ਵਿਚਾਰ ਖਤਮ ਹੋ ਗਏ। ਜੇ ਆਪਾਂ ਹੁਕਮ ਅਨੁਸਾਰ ਚੱਲਦੇ ਹਾਂ, ਸੱਚ ਅਨੁਸਾਰ ਚੱਲਦੇ ਹਾਂ, ਅੰਦਰ ਝੂਠ ਦੀ ਇੱਛਾ ਨਹੀਂ ਹੈਗੀ ਆ, ਤਾਂ ਇੱਕ ਚਿੱਤ ਹੈਗੇ ਆ, ਤਾਂ ਇੱਕ ਛਿਣ ਆਇਆ ਹੈਗਾ। ਜੇ ਵਿਚਾਰ ਤਾਂ ਦੋ ਹੈਗੇ ਤਾਂ ਉਹ ਕਹਿੰਦਾ ਵੀ ਮੇਰੀ ਇੱਕ ਚਿੱਤ ਇੱਕ ਛਿਣ ਹੋ ਗਈ, ਉਹ ਨਹੀਂ ਹੈਗੀ। ਉਹਦਾ ਮਤਲਬ ਉਹ ਨਹੀਂ ਹੈਗਾ। ਹੁਣ ਜਦੋਂ ਕਹਿੰਦੇ ਇੱਕ ਚਿੱਤ ਇੱਕ ਛਿਣ ਜਿਨ ਧਿਆਇਆ, ਇੱਕ ਚਿੱਤ ਹੋ ਕੇ ਇੱਕ ਛਿਣ ਵੀ ਛਿਣ ਮਤ, ਕਿਉਂਕਿ ਜਦੋਂ ਕੋਈ ਸਮਝ ਆਉਂਦੀ ਹੈ, ਸੋਈ ਨਾਮ ਅਛਲ ਭਗਤੈ ਭਵ ਤਾਰਨ ਗੁਰ ਅਮਰ ਦਾਸ ਕੋ ਫੁਰਿਆ। ਹੁਣ ਜਿਹੜਾ ਨਾਮ ਹੈ ਫੁਰਦਾ ਹੈ, ਜਿੱਦਾਂ ਕਿਸੇ ਨੂੰ ਕਵਿਤਾ ਫੁਰਦੀ ਹੈ, ਇਸੇ ਤਰ੍ਹਾਂ ਸੱਚ ਦਾ ਗਿਆਨ ਫੁਰਨ ਲੱਗ ਪੈਂਦਾ ਹੈ ਜਦੋਂ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ। ਜਦੋਂ ਆਪਾਂ ਲਗਾਤਾਰ ਸ਼ਬਦ ਦੀ ਵਿਚਾਰ ਕਰਦੇ ਰਹਿੰਦੇ ਹਾਂ, ਜੋ ਪਰਮੇਸ਼ਰ ਦਾ ਹੁਕਮ ਹੈ, ਜਿੰਨੀ ਸੋਝੀ ਆਈ ਉਹਨੂੰ ਮਨ 'ਤੇ ਲਾਗੂ ਕਰਦੇ ਰਹਿੰਦੇ। ਕਹਿੰਦੇ ਮਨ ਕਾ ਪੈਖਰ ਤੋ ਛੁੱਟੇ ਜੋ ਉੱਪਰ ਲਾਦਾ। ਜਦੋਂ ਉੱਪਰ ਸੱਚ ਦਾ ਗਿਆਨ ਲਾਦੇ ਹਾਂ ਤਾਂ ਮਨ ਜਿਹੜਾ ਇਹ ਆਪਣਾ ਸੁਭਾਅ ਚੇਂਜ ਤਾਂ ਕਰਦਾ ਹੈਗਾ। ਫਿਰ ਜਦੋਂ ਇਹਦਾ ਸੁਭਾਅ ਚੇਂਜ, ਫਿਰ ਗੁਰ ਕਿੰਚਿਤ ਕਿਰਪਾ ਕਿੰਨੀ। ਹੁਣ ਇਹਦੇ 'ਤੇ ਕਿਰਪਾ ਹੋ ਗਈ ਹੈਗੀ ਆ, ਅਤੇ ਇਹਨੇ ਜਿਹੜਾ ਤਨ ਮਨ ਦੇਹ ਆ, ਜਿਹੜੀ ਅੰਦਰਲੀ ਗੁਪਤ ਹੀ ਆ, ਉਹ ਹਰ ਨੂੰ ਦੇ ਦਿੱਤੀ ਹੈਗੀ, ਜਾਂ ਹਰ ਨੇ ਲੈ ਲਈ ਹੈ। ਮਨ ਚੇਤੇ ਇੱਕ ਹੋ ਗਿਆ ਤਾਂ ਇਹ ਹਰ ਦਾ ਰੂਪ ਹੀ ਬਣ ਜਾਂਦੇ ਹੈਗੇ ਆ। ਕਹੀ ਕਬੀਰ ਰੰਗ ਰਾਤਾ ਮਿਲਿਓ ਜਗ ਜੀਵਨ ਦਾਤਾ। ਭਗਤ ਕਬੀਰ ਜੀ ਕਹਿੰਦੇ ਹਨ ਕਿ ਜਦੋਂ ਇਹੋ ਅਵਸਥਾ ਹੁੰਦੀ ਆ, ਉਦੋਂ ਇਹ ਸੱਚ ਦੇ ਰੰਗ ਵਿੱਚ ਰਤਿਆ ਹੁੰਦਾ ਹੈ, ਅਤੇ ਜਿਹੜਾ ਜਗ ਜੀਵਨ ਦਾਤਾ ਹੈਗਾ ਉਹਦੇ ਨਾਲ ਮਿਲਿਆ ਹੁੰਦਾ ਹੈ, ਸ਼ਬਦ ਗੁਰੂ ਦੇ ਨਾਲ ਮਿਲਿਆ ਹੁੰਦਾ ਹੈ। ਇਹ ਅਵਸਥਾ ਹੀ ਤਾਂ ਆਉਣੀ ਹੈ, ਇਹ ਤੁਰੀਆ ਪਦ ਵਾਲੀ ਜਿਹੜੀ ਅਵਸਥਾ ਹੀ ਤਾਂ ਹੁੰਦੀ ਹੈ ਜੇ ਆਪਣਾ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਪਾਈਏ। ਜੇ ਆਪਣਾ ਤਨ ਮਨ ਧਨ, ਹੁਣ ਜੇ ਕਹੋ ਕਿ ਇਹ ਤਨ ਮਨ ਧਨ ਜਿਹੜਾ ਹੈਗਾ, ਇਹ ਜੋ ਵੀ ਅੰਦਰ ਮੇਰੇ ਜਿੱਦਾਂ ਦਾ ਵੀ ਗਿਆਨ ਹੈ, ਜਿੱਦਾਂ ਦੀ ਵੀ ਬੁੱਧੀ ਹੈ, ਉਹਨੂੰ ਹੁਕਮ ਦੇ ਅਨੁਸਾਰ ਚਾਲੂ ਕਰਨਾ ਹੈ, ਹੁਕਮ ਅਨੁਸਾਰ ਚਲਾਉਣਾ ਹੈਗਾ, ਤਾਂ ਤਨ ਮਨ ਦਿੱਤਾ ਹੈਗਾ। ਤਨ ਮਨ ਧਨ ਸਭ ਸੌਂਪ ਗੁਰ ਕੋ। ਜੇ ਗੁਰ ਅੱਗੇ ਗਿਆਨ ਅੱਗੇ ਸੌਂਪਣ ਦਾ ਮਤਲਬ ਹੈ ਫਿਜ਼ੀਕਲ ਬਾਡੀ ਨਹੀਂ ਹੈ, ਕਿਉਂਕਿ ਜਿਹੜਾ ਸਭ ਤੋਂ ਵੱਡੀ ਪ੍ਰੋਬਲਮ ਤਾਂ ਮੇਰੀ ਸੋਚ ਹੈਗੀ ਹੈ। ਅਤੇ ਜੇ ਦਾਤ ਜੋਤ ਸਭ ਸੂਰਤ ਤੇਰੀ ਬਹੁਤ ਸਿਆਣਪ ਹਉਮੈ ਮੇਰੀ। ਕਹਿੰਦੇ ਦਾਤ ਜਿਹੜੀ ਹੈਗੀ ਆ ਉਹ ਜੋਤ ਆ, ਜਿਹੜੀ ਸੂਰਤ ਆ, ਉਹ ਸਾਰਾ ਕੁਛ ਤੇਰਾ ਹੈਗਾ। ਫਿਰ ਮੇਰਾ ਕੀ ਕਹਿੰਦਾ, ਬਹੁਤ ਸਿਆਣਪ ਹਉਮੈ ਮੇਰੀ। ਜਿਹੜੀਆਂ ਬਹੁਤੀਆਂ ਸਿਆਣਪਾਂ ਹੈਗੀਆਂ, ਜਿਹੜੀ ਹਉਮੈ ਉਹ ਮੇਰੀ ਹੈਗੀ, ਉਹ ਹੀ ਦੇਣੀ ਹੈਗੀ। ਉਹਨੂੰ ਦੇਣ ਨੂੰ ਕਿਹਾ ਹੈ ਤਨ ਮਨ ਧਨ ਸਭ ਸੌਂਪ ਗੁਰ ਕੋ। ਤਨ ਮਨ ਧਨ ਤਾਂ ਦਿੱਤਾ ਹੈਗਾ ਜੇ ਆਪਣੀ ਅਗਿਆਨਤਾ ਛੱਡੀ ਹੈਗੀ ਆ। ਅਗਿਆਨਤਾ ਨੂੰ ਤਾਂ ਆਪਾਂ ਛੱਡਦੇ ਨਹੀਂ ਹੈਗੇ। ਇਸੇ ਕਰਕੇ ਗੁਰਬਾਣੀ ਨੂੰ ਆਪਣੀ ਮਨ ਦੀ ਮਰਜ਼ੀ ਅਨੁਸਾਰ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ, ਮਨ ਦੀ ਮਰਜ਼ੀ ਅਨੁਸਾਰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇਸੇ ਕਰਕੇ ਗੁਰਬਾਣੀ ਵਿੱਚੋਂ ਕਿਸੇ ਨੂੰ ਸਮਝ ਨਹੀਂ ਆ ਰਹੀ। ਜਣਾ ਖਣਾ ਜਿਹੜਾ ਹੈਗਾ, ਉਹ ਗੁਰਬਾਣੀ ਦੀ ਤਾਂ ਪਹਿਲੀ ਕਲਾਸ ਵੀ ਨਹੀਂ ਪੜ੍ਹੀ ਹੈਗੀ। ਹੁਣ ਜਿਹਨੇ ਸ਼ੁਰੂ ਤੋਂ ਹੀ ਗੁਰਬਾਣੀ ਪੜ੍ਹੀ ਹੈ, ਗੁਰਬਾਣੀ ਨੂੰ ਸਮਝਿਆ ਹੈ, ਉਹਨੂੰ ਗੁਰਬਾਣੀ ਦੀ ਜਾਣਕਾਰੀ ਹੁੰਦੀ, ਉਹ ਗੁਰਬਾਣੀ ਬਾਰੇ ਅੱਗੇ ਵਿਖਿਆਨ ਕਰ ਸਕਦਾ, ਉਹ ਗੁਰਬਾਣੀ ਬਾਰੇ ਜਾਣਕਾਰੀ ਦੇ ਸਕਦਾ ਹੈ। ਜਿਹੜੀਆਂ ਹੋਰ ਸੰਸਾਰੀ ਕਿਤਾਬਾਂ ਪੜ੍ਹ ਕੇ, ਕਾਲਜੀ ਪੜ੍ਹਾਈ ਨਹੀਂ ਹੈ ਗੁਰਬਾਣੀ, ਜਿਹੜੀ ਹੈ ਕਾਲਜੀ ਪੜ੍ਹਾਈ ਨਹੀਂ ਹੈ। ਗੁਰਬਾਣੀ ਇੱਕ ਵੱਖਰਾ ਵਿਸ਼ਾ ਹੈਗਾ। ਗੁਰਬਾਣੀ ਜਿਹੜੀ ਹੈਗੀ ਹੈ, ਜਦੋਂ ਸਰੀਰ ਤੋਂ ਉੱਪਰ ਕੋਈ ਉੱਠ ਜਾਂਦਾ ਹੈ, ਆਪਣਾ ਧਿਆਨ ਬਾਹਰਮੁਖੀ ਤੋਂ ਅੰਤਰਮੁਖੀ ਧਿਆਨ ਕਰਦਾ ਹੈ, ਤਾਂ ਜਾ ਕੇ ਇਹਦੀ ਸਮਝ ਪੈਣੀ ਸ਼ੁਰੂ ਹੁੰਦੀ ਹੈਗੀ ਹੈ। ਪਹਿਲਾਂ ਤਾਂ ਸਾਰਿਆਂ ਨੂੰ ਇੱਦਾਂ ਹੀ ਲੱਗਦਾ ਜਿੱਦਾਂ ਬਾਕੀ ਲੋਕ ਗੱਲਾਂ ਕਰਦੇ ਹਨ, ਠੀਕ ਹੈ, ਪਰ ਉਹ ਅਗਿਆਨਤਾ ਦੇ ਕਰਕੇ ਹੈਗਾ। ਅਤੇ ਜਿਹੜਾ ਅਗਿਆਨਤਾ ਨੂੰ ਛੱਡੇਗਾ, ਉਹਨੂੰ ਸੱਚ ਦੀ ਸਮਝ ਆ ਜਾਏਗੀ। ਇਸ ਕਰਕੇ ਜਿੰਨੇ ਵੀ ਅੱਗੇ ਪਿੱਛੇ ਗੁਰਬਾਣੀ ਬਾਰੇ ਬੋਲ ਰਹੇ ਹਨ, ਜਾਂ ਦਸਮ ਗ੍ਰੰਥ ਬਾਰੇ ਬੋਲ ਰਹੇ ਹਨ, ਇਹਨਾਂ ਨੂੰ ਪਹਿਲਾਂ ਤਾਂ ਆਪਣੀ ਅੱਖ ਜਿਹੜੀ ਹੈਗੀ ਆ, ਉਹਦਾ ਇਲਾਜ ਕਰਾਉਣਾ ਚਾਹੀਦਾ ਹੈ। ਜਿੰਨਾ ਚਿਰ ਸੂਤਕ ਲੱਗਿਆ ਹੋਏਗਾ, ਅੱਖੀਂ ਸੂਤਕ ਵੇਖਣਾ ਪਰਤਰੀਆ ਪਰਤਨ ਰੂਪ। ਹੁਣ ਇਹ ਪਰਾਈਆਂ ਮੱਤਾਂ ਨੂੰ ਦੇਖਦੇ ਹਨ ਅਤੇ ਉਹ ਰੂਪ ਦੇ ਖੜੀਆਂ ਹਨ। ਉਹ ਰੂਪ ਦੇ ਖੜੀਆਂ ਹੋਣ ਕਰਕੇ ਉਹਨਾਂ ਦੀ ਜਾਣਕਾਰੀ ਲੈ ਕੇ ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਨ। ਗੁਰਬਾਣੀ ਤਾਂ ਰੂਪ 'ਤੇ ਖੜੀ ਨਹੀਂ ਹੋਈ, ਗੁਰਬਾਣੀ ਤਾਂ ਰੂਪ 'ਤੇ ਖੜੀ ਨਹੀਂ ਹੈਗੀ। ਗੁਰਬਾਣੀ ਕਰਦੀ ਗੱਲ ਵਿੱਚ ਜੋਤ ਦੀ। ਹੁਣ ਜੋਤ ਦੇਖਣ ਵਾਲੀ ਚੀਜ਼ ਨਹੀਂ ਹੈਗੀ। ਫਿਰ ਇਸ ਕਰਕੇ ਇਹਨਾਂ ਨੂੰ ਉਹਦੀ ਸਮਝ ਨਹੀਂ ਪੈਂਦੀ। ਜੇ ਸਮਝਣਾ ਹੈ ਤਾਂ ਪਹਿਲਾਂ ਆਪਣੀਆਂ ਅੱਖਾਂ ਦਾ ਇਲਾਜ ਕਰਾਓ। ਅੱਖਾਂ ਨੂੰ ਜਿਹੜਾ ਸੂਤਕ ਲੱਗਿਆ ਹੈਗਾ ਉਹ ਲਾਓ, ਕਿਉਂਕਿ ਜੇ ਕਿਸੇ ਨੂੰ ਅੱਖਾਂ ਤੋਂ ਦੀਦਾ ਨਹੀਂ ਤਾਂ ਉਹ ਐਨਕ ਨਾਲ ਦਿਸ ਸਕਦਾ। ਹੁਣ ਐਨਕ ਡਿਪੈਂਡ ਕਰਦਾ ਤੁਸੀਂ ਲਈ ਕਿੱਥੋਂ। ਹੁਣ ਐਨਕ ਜਿਹੜੀ ਹੈਗੀ ਉਹ ਜੇ ਤਾਂ ਗੁਰਬਾਣੀ ਤੋਂ ਲਈ ਹੈਗੀ ਆ। ਗੁਰਬਾਣੀ ਨੂੰ ਆਪਣੀ ਮਨ ਦੀ ਮਰਜ਼ੀ ਛੱਡ ਕਰਕੇ ਗੁਰਬਾਣੀ ਨੂੰ ਨਹੀਂ, ਗੁਰਬਾਣੀ ਤੋਂ ਪੜ੍ਹ ਰਹੇ ਹਨ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਗੁਰਬਾਣੀ ਕਹਿੰਦੀ ਜਿਹੜਾ ਸੇਵਕ ਜਨ ਕੋਈ ਵੀ ਉਹਨੂੰ ਮੰਨ ਲੈਂਦਾ ਹੈਗਾ, ਉਹਦੇ ਹੇਠ ਦੇ ਵਿੱਚ ਪ੍ਰਤੱਖ ਹੋ ਜਾਂਦਾ ਸੱਚ ਦਾ ਗਿਆਨ। ਹੁਣ ਜੇ ਪ੍ਰਤੱਖ ਨਹੀਂ ਹੋ ਰਿਹਾ, ਇਹਦਾ ਮਤਲਬ ਆਪਾਂ ਗੁਰਬਾਣੀ ਨੂੰ ਨਹੀਂ ਸਮਝ ਰਹੇ ਜਿੱਦਾਂ ਗੁਰਬਾਣੀ ਕਹਿੰਦੀ ਹੈਗੀ ਹੈ। ਜੋ ਗੁਰਬਾਣੀ ਨੇ ਕਹਿਆ ਹੈਗਾ ਉਹਨੂੰ ਮੰਨਣਾ ਹੈਗਾ, ਉਹਦੇ ਅਨੁਸਾਰ ਚੱਲਣਾ ਹੈਗਾ, ਉਹਨੂੰ ਕਮਾਉਣਾ ਹੈਗਾ, ਆਪਣੇ ਮਨ 'ਤੇ ਲਾਗੂ ਕਰਨਾ ਹੈਗਾ। ਅਤੇ ਜਿਹੜਾ ਲਾਗੂ ਕਰ ਲਏਗਾ ਉਹਨੂੰ ਸਮਝ ਆ ਜਾਏ, ਕੁਝ ਉਹਨੂੰ ਜਿਹੜਾ ਸੱਚ ਦਾ ਗਿਆਨ ਉਹਦੇ ਪ੍ਰਤੱਖ ਹੋ ਜਾਂਦਾ ਹੈ, ਉਹਦੇ ਅੰਦਰੋਂ ਝਲਕ ਪੈਂਦੀ ਹੈ। ਲੋਇਣ ਰਤੇ ਲੋਇਣੀ, ਕੰਨੀ ਸੁਰਤ ਸਮਾਏ, ਜੀਵ ਰਸਾਇਣ ਚੋਨੜੀ, ਰੱਤੀ ਲਾਲ ਲਵਾਏ, ਅੰਦਰ ਮੁਸ਼ਕ ਝਕੋਲਿਆ, ਕੀਮਤ ਕਹੀ ਨਾ ਜਾਏ। ਹੁਣ ਜਿਹਦੇ ਅੰਦਰ ਸੱਚ ਦਾ ਗਿਆਨ ਦਾ ਸਮੈਲ ਆਉਂਦੀ ਹੈ ਅਤੇ ਉਹਦਾ ਜਿਹੜਾ ਗੱਲਬਾਤ ਦੱਸੀ ਨਹੀਂ ਜਾ ਸਕਦੀ। ਅਤੇ ਗੁਰ ਕਿੰਚਿਤ ਕਿਰਪਾ ਕੀਨੀ, ਸਭ ਤਨ ਮਨ ਦੇ ਹਰ ਲੀਨੀ, ਕਹੇ ਕਬੀਰ ਰੰਗ ਰਾਤਾ, ਮਿਲਿਓ ਜਗ ਜੀਵਨ ਦਾਤਾ। ਭਗਤ ਕਬੀਰ ਜੀ ਕਹਿੰਦੇ ਹਨ ਕਿ ਉਹਨੇ ਤਨ ਮਨ ਜਿਹੜਾ ਉੱਤੇ ਕਿਰਪਾ ਹੋ ਜਾਂਦੀ, ਪਰਮੇਸ਼ਰ ਦੀ ਕਿਰਪਾ ਹੋ ਜਾਂਦੀ ਹੈ। ਜਿਹੜੇ ਆਪਣੇ ਮੂਲ ਦੀ ਕਿਰਪਾ ਜਿਹੜੀ ਪਰਮੇਸ਼ਰ ਦੇ ਹੁਕਮ ਨਾਲ ਹੀ ਹੁੰਦੀ ਹੈ। ਅਤੇ ਫਿਰ ਉਹ ਜਿਹੜਾ ਤਨ ਮਨ ਦੇਹ ਆ ਸਾਰਾ ਕੁਛ ਜਿਹੜਾ ਉਹ ਹਰ ਨੂੰ ਸੌਂਪ ਦਿੰਦਾ ਹੈ ਅਤੇ ਫਿਰ ਉਹ ਰੰਗ ਵਿੱਚ ਰਤਿਆ ਜਾਂਦਾ ਅਤੇ ਉਹਨੂੰ ਜਗ ਜੀਵਨ ਦਾਤਾ ਮਿਲਿਆ ਹੁੰਦਾ। ਇਹ ਉਹਦੀ ਨਿਸ਼ਾਨੀ ਹੈਗੀ ਆ। ਅਤੇ ਜੇ ਕਿਸੇ ਨੂੰ ਗੁਰਬਾਣੀ ਪ੍ਰਤੀ ਕੋਈ ਸ਼ੰਕਾ ਹੋਵੇ ਤਾਂ ਆਪਣਾ ਕਮੈਂਟ ਛੱਡ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।